हाँ जी, सत श्री अकाल स्टूडेंट्स, नमस्कार जी। स्वागत करते हैं तुहाडा अपने यूट्यूब चैनल जॉब रिक्रूटमेंट इन्फो दे। अज की वीडियो में गल करांगे जी PT+P बोर्ड ने जो टाइपिंग टैसट ले गए सी 17/8/2024 ਨੂੰ ਉਹਦਾ ਰਿਜ਼ਲਟ ਆਊਟ ਕਰ ਦਿੱਤੇ ਗਏ ਨੇ। ਰਿਜ਼ਲਟ ਦੀ ਗੱਲ ਕਰੀਏ ਤਾਂ ਕਲਰਕ ਐਡਵਾਈਜ਼ਮੈਂਟ ਨੰਬਰ 17/2021 ਦਾ ਆਊਟ ਹੋਇਆ ਜੀ। ਇਸ ਤੋਂ ਬਾਅਦ ਕਲਰਕ IT 18/2021 ਦੇ ਐਡਵਾਈਜ਼ਮੈਂਟ ਨੰਬਰ ਦਾ ਰਿਜ਼ਲਟ। ਉਸ ਤੋਂ ਬਾਅਦ ਤੁਹਾਡਾ ਕਲਰਕ ਅਕਾਊਂਟ 19/2021। ਇਸ ਤੋਂ ਬਾਅਦ ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦਾ ਰਿਜ਼ਲਟ ਜੀ ਤੇ ਪੋਸਟ ਕਲਰਕ ਅਕਾਊਂਟ ਟਾਈਪ ਟੈਸਟ। ਇਹ ਸਭ ਜਿਹੜੇ ਟਾਈਪ ਤੁਹਾਡੇ ਹੋਏ ਟਾਈਪਿੰਗ ਤੁਹਾਡੇ ਟੈਸਟ ਹੋਏ ਲਏ ਗਏ ਸੀ 17/8/2024 ਨੂੰ, ਇਹਦੇ ਰਿਜ਼ਲਟ ਆਊਟ ਕਰ ਦਿੱਤੇ ਗਏ ਨੇ। ਰਿਜ਼ਲਟ ਦੇਖ ਲਈ ਤੁਸੀਂ ਕਰਨਾ ਕੀ ਹੈ ਜੀ, ਤੁਸੀਂ ਸਾਡੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਜਾਣਾ, ਜਿਹੜੇ ਵੀ ਰਿਜ਼ਲਟ ਆਊਟ ਕੀਤੇ ਨੇ ਉਹ ਤੁਸੀਂ ਉੱਥੇ ਜਾ ਕੇ PDF ਫਾਰਮ 'ਚ ਚੈੱਕ ਕਰ ਸਕਦੇ ਹੋ ਆਪਣਾ ਰਿਜ਼ਲਟ। ਸੋ ਸਟੂਡੈਂਟਸ, ਐਸੀ ਅਪਡੇਟ PT+P ਬੋਰਡ ਵੱਲੋਂ ਗਵਰਨਮੈਂਟ ਜੋਬ ਦੇ ਹੋਰ ਵੀ ਅਪਡੇਟਾਂ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰੋ। ਜੇ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਸੁਝਾਅ ਦੇਣ ਲਈ ਸਾਡੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀਆਂ ਗਵਰਨਮੈਂਟ ਜੋਬ ਦੇ ਹੋਰ ਵੀ ਅਪਡੇਟਾਂ ਲਈ ਤੁਹਾਨੂੰ ਸਮੇਂ ਸਿਰ ਜਾਣਕਾਰੀ ਮਿਲ ਸਕੇ।